बिस्मिल्लाहिर्रहमानिर्रहीम। अस्सलाम वालेकुम नाजरीन, तमाम दोस्त अहबाब को फराज अब्बास की जानब से खुशामदीद। दोस्तों, आज आपकी एक कामयाब और तजर्बाकार किसान के साथ मुलाकात करवाई जा रही है जो 20-22 साल से कजला और लोई नस्ल के बकरे की खरीदो फरोख्त का काम कर रहे हैं। ये सरगोदा से बकरे खरीदते हैं और मुख्तलिफ शहरों में हर माह बकरे सेल करते हैं। इनके बकौल ये ईद के सिर्फ एक महीने में 1000 के करीब बकरे सेल कर लेते हैं। इनके पास वो क्या खास महारत, क्या खास गुर है कि ये पूरा साल ही अपने जानवर सेल करते रहते हैं। इनसे मालूम किया जाएगा कि मंडी से जानवर खरीद कर उसको 10-12 दिन के अंदर सेल करने में ज्यादा फायदा है या कि मंडी से खरीद कर उसको घर में पाल कर कोई 2-4-5 माह के बाद सेल किया जाए तो फिर ज्यादा फायदा है। अगर चराई कराई जाए तो कितना खर्चा आ जाता है और अगर तूड़ी दाना सब इनको घर में ही खिलाया जाए तो फिर क्या खर्चा आ जाता है। इसी तरह की बेशुमार कीमती मालूमात हासिल की जाएंगी। वीडियो बहुत कीमती और अहम है, मुकम्मल लाजमी देखें, इंशाअल्लाह अज़्ज़वजल फायदा जरूर होगा। तो चलिए स्टार्ट करते हैं आज का अपना ये इंटरव्यू। अस्सलाम वालेकुम। वालेकुम सलाम। भाई जन की हाल है? अल्लाह दा करम है सर। सब तो पहले अपना नाम दस दियो। नजर अब्बास। नजर अब्बास भाई, किन्ने साल तू भेड़ियां दा काम करदे हो? तकरीबन 20-22 साल तो। 20-22 साल दा तुहाडा काम कैसा रहा है? शुक्र अल्हम्दुलिल्लाह, अल्लाह दा बड़ा करम है। ते इस टाइम तुसी किन्ने भेड़े सियालकोट लेके आए? 12 लेंदे ने, एक बेचा 11 रह गए। ते वैसे पालदे किहड़े इलाके च तुसी इन्हां नूं? ਇਹ ਅਸੀਂ ਪਾਲਦੇ ਹਾਂ ਚੌਕ ਆਦਮ ਦੇ ਇਲਾਕੇ 'ਚ। ਇਹ ਸਰਗੋਦੇ ਵਾਲ? ਜੀ ਹਾਂ, ਸਰਗੋਦੇ ਨਾਲ ਹੀ ਹੈ ਚੌਕ ਆਦਮ। ਆਪ ਹੀ ਘਰ ਪਾਲਦੇ ਹੋ? ਨਹੀਂ, ਆਪ ਹੀ ਨਹੀਂ, ਘਰ ਪਾਲਦੇ, ਮੰਡੀਆਂ 'ਚ ਲੈ ਕੇ ਆਉਂਦੇ ਹਾਂ। ਠੀਕ ਹੈ। ਕਿਹੜੀ ਨਸਲ ਦੇ ਨੇ ਇਹ ਲੋਈ ਨਸਲ ਦੇ। ਲੋਈ ਨਸਲ ਦੇ? ਜੀ ਹਾਂ। ਤੇ ਸਾਰੇ ਲੋਈ ਦੇ ਨਹੀਂ ਜਾਂ ਹੋਰ ਵੀ ਕੋਈ ਹੈ? ਕਜਲੇ ਵੀ ਹਨ। ਪਿਓਰ ਨੇ ਦੋਗਲੇ? ਪਿਓਰ ਵੀ ਹਨ ਇੱਕਦਮ। ਪਿਓਰ ਤੇ ਦੋਗਲੇ ਮਿਕਸ ਨੇ? ਜੀ ਹਾਂ। ਪਿਓਰ ਜਿਹੜਾ ਹੈ ਉਹਦੀ ਕੀ ਪਹਿਚਾਨ ਹੈ ਤੇ ਜਿਹੜਾ ਕਜਲਾ ਹੈ ਯਾਨੀ ਦੋਗਲਾ ਹੈ ਉਹਦੀ ਕੀ ਪਹਿਚਾਨ ਹੈ? ਪਿਓਰ ਜਿਹੜਾ ਹੋਏਗਾ ਉਹਦੇ ਕੰਨ ਬਹੁਤ ਲੰਮੇ ਹੋਣਗੇ, ਐਂ ਜਦੋਂ ਤੋਤੇ ਵਾਂਗੂ ਮੂੰਹ ਹੋਏਗਾ। ਅੱਛਾ। ਤੇ ਕੰਨ ਉਹਦੇ ਐਡੇ ਲੰਮੇ, ਬਹੁਤ ਲੰਮੇ ਹੋਣਗੇ। ਕਿੰਨੇ ਫੁੱਟ ਦੇ ਹੁੰਦੇ? ਤਕਰੀਬਨ 1.5 ਫੁੱਟ ਦੇ। ਅੱਛਾ। ਜੀ ਹਾਂ। ਤੇ ਜਿਹੜਾ ਦੋਗਲਾ ਹੈ? ਦੋਗਲੇ ਦੇ ਕੰਨ ਛੋਟੇ ਹੋਣਗੇ। ਉਹ ਕਿੰਨੇ ਕ? ਅੱਧਾ ਫੁੱਟ ਹੋਏਗਾ? ਜੀ ਅੱਧਾ ਫੁੱਟ ਹੋਏਗਾ। ਠੀਕ ਹੈ। ਇਹ ਜ਼ਿਆਦਾ ਫਾਇਦਾ ਪਿਓਰ ਦਿੰਦੇ ਨੇ ਜਾਂ ਦੋਗਲੇ ਦਿੰਦੇ ਨੇ? ਜ਼ਿਆਦਾ ਫਾਇਦਾ ਤਾਂ ਬਸ ਪਿਓਰ ਹੀ ਦਿੰਦੇ ਨੇ, ਉਹਨਾਂ ਦਾ ਹੋਰ ਹਿਸਾਬ ਹੁੰਦਾ। ਕਿਆ ਉਹ ਇਸ ਇਲਾਕੇ 'ਚ ਚੱਲ ਜਾਂਦੇ ਨੇ? ਜੀ ਚੱਲ ਜਾਂਦਾ। ਕਹਿੰਦੇ ਨੇ ਨਹੀਂ ਇੱਥੇ ਬਿਮਾਰ ਹੋ ਜਾਂਦੇ ਨੇ, ਪਾਣੀ ਲਾਗ ਦਾ ਮਸਲਾ ਹੋ ਜਾਂਦਾ। ਨਹੀਂ, ਅੱਜ ਤਾਈਂ ਅਲਹਮਦੁਲਿਲਾ ਸਾਨੂੰ ਤਾਂ 22 ਸਾਲ 'ਚ ਇਹ ਸ਼ਿਕਾਇਤ ਨਹੀਂ ਮਿਲੀ ਕੋਈ ਪਾਣੀ ਲਾਗ ਹੋਣਾ। ਤੁਸੀਂ ਇੱਥੇ ਰੱਖਦੇ ਕਿੰਨਾ ਕੁ ਚਿਰ ਹੋ? ਤਕਰੀਬਨ 8 ਤੋਂ 10 ਦਿਨ। 8-10 ਦਿਨ? 8-10 ਦਿਨਾਂ 'ਚ ਨਾ ਪਤਾ ਚੱਲਦਾ? ਜੀ ਨਹੀਂ, ਪਤਾ ਚੱਲ ਜਾਂਦਾ। ਪਾਣੀ ਲਾਗ ਹੋਵੇ ਤਾਂ ਪਹਿਲੇ ਦਿਨ ਹੀ ਪਾਣੀ ਲਾਗ ਹੋ ਜਾਂਦਾ। ਅੱਛਾ। ਜੀ ਤੁਸੀਂ ਬੱਕਰੇ ਨੂੰ ਮੂਵ ਕਰਾਉਂਦੇ ਰਹਿੰਦੇ ਹੋ ਜੀ। ਤੇ ਉਸ ਦੌਰਾਨ ਤੁਸੀਂ ਉਹਨਾਂ ਨੂੰ ਕੀ ਖਿਲਾਉਂਦੇ ਪਿਲਾਉਂਦੇ ਹੋ? ਕਿਸ ਤਰ੍ਹਾਂ ਇਹਨਾਂ ਦਾ ਰਾਜ ਕਰਾਉਂਦੇ ਹੋ? ਇਹਨਾਂ ਨੂੰ ਬਹੁਤ ਤੂੜੀ ਦਾਣਾ ਹੀ ਪਾਈਦਾ। ਤੂੜੀ ਦਾਣਾ? ਜੀ। ਇਸ ਤੋਂ ਇਲਾਵਾ? ਇਸ ਤੋਂ ਇਲਾਵਾ ਇਹਨਾਂ ਚਾਰੀ ਦਾ ਫਿਰ ਚਰਾਉਂਦੇ ਕਿੱਥੇ ਹੋ? ਤੁਹਾਨੂੰ ਜਗ੍ਹਾ ਮਿਲ ਜਾਂਦੀ? ਜੀ ਬੜੀ ਜਗ੍ਹਾ ਰੋਡ ਤੇ ਨਾਲ ਹੀ ਕਿਧਰੇ ਜਾਂਦਾ, ਪਲਾਟ ਮਿਲ ਜਾਂਦੇ ਨੇ। ਤੂੜੀ ਦਾਣਾ ਰੋਜ਼ਾਨਾ ਕਿੰਨਾ ਕੁ ਪਾ ਛੱਡਦੇ ਹੋ? ਤੂੜੀ ਦਾਣਾ ਤਕਰੀਬਨ 9 ਤੋਂ 10 ਕਿਲੋ ਪਾਈਦਾ। ਫੀ ਕਿਲੋ ਜਾਨਵਰ ਨੂੰ ਜਿਹੜਾ ਕਿਲੋ ਵੰਡਾ ਆ ਜਾਏ। ਕਿਲੋ ਵੰਡਾ ਤੇ ਕਿਲੋ ਤੂੜੀ? ਜਿਹੜਾ ਫੀ ਜਾਨਵਰ ਨੂੰ ਕਿਲੋ ਵੰਡਾ ਆ ਜਾਏ, 1 ਕਿਲੋ। 1 ਕਿਲੋ ਵੰਡਾ? ਆਹੋ। 3 ਕਿਲੋ ਛਿੱਲੜ, 3 ਕਿਲੋ ਚੌਕਰ, 3 ਕਿਲੋ ਤੂੜੀ। 3 ਕਿਲੋ ਤੂੜੀ ਮਿਕਸ ਕਰਕੇ? ਜੀ ਮਿਕਸ ਕਰਕੇ ਇਹਨਾਂ ਨੂੰ ਪਾ ਦੇਗਾ। ਹੁਣ ਇਹਨਾਂ ਨੂੰ ਸਾਰੇ ਦਿਨ 'ਚ ਕਿਲੋ? ਸਾਰਾ ਦਿਨ ਨਹੀਂ, ਕਿਲੋ ਪਿਛਲੇ ਟਾਈਮ ਫਿਰ ਦਾਣਾ ਪਾਵਾਂਗੇ ਇਹਨਾਂ। 1 ਕਿਲੋ ਪਿਛਲੇ ਟਾਈਮ ਤੇ ਕਿਲੋ ਪਹਿਲੇ ਟਾਈਮ? ਜੀ ਤਕਰੀਬਨ 9 ਕਿਲੋ ਹੁਣ ਵੰਡਾ ਪਾਇਆ ਤੇ 9 ਕਿਲੋ ਪਿਛਲੇ ਟਾਈਮ ਪਾਣਾ। 11 ਜਾਨਵਰਾਂ ਨੂੰ? ਜੀ ਠੀਕ ਹੈ। ਤੇ ਚਰਾਉਂਦੇ ਕਿੰਨੇ ਘੰਟੇ ਹੋ? ਚਰਾਣ ਤੇ 1.5-2 ਘੰਟੇ ਚਰਾਈ ਦੇ ਵੀ ਹਨ। ਤੇ ਇਸ ਦੌਰਾਨ ਫੀ ਜਾਨਵਰ ਦਾ ਰੋਜ਼ਾਨਾ ਦਾ ਖਰਚਾ ਕਿੰਨਾ ਆ ਜਾਂਦਾ ਹੈ ਹਰ ਸ਼ੈ ਪਾ ਕੇ? ਹਰ ਸ਼ੈ ਪਾ ਕੇ 100 ਰੁਪਏ ਡੇਲੀ ਦੇਖ ਜਾਨਵਰ ਤੇ ਖਰਚਾ ਆ ਜਾਂਦਾ। 100 ਰੁਪਏ ਖਰਚਾ ਕਰਾ ਕੇ ਉਹਦੇ ਵਜ਼ਨ 'ਚ ਕਿੰਨਾ ਇਜ਼ਾਫਾ ਹੁੰਦਾ ਹੈ? ਤਕਰੀਬਨ ਪਾ ਡੇਢ ਪਾ ਬਚ ਜਾਂਦਾ ਡੇਲੀ। ਤੇ ਪਾ 1.5 ਪਾ ਗੋਸ਼ਤ ਦੀ ਕੀਮਤ ਕੀ ਹੈ ਇੱਥੇ? ਇੱਥੇ ਵੇਖ ਲਓ 1000 ਰੁਪਏ ਕਿਲੋ ਗੋਸ਼ਤ ਮਿਲ ਰਿਹਾ। 1000 ਰੁਪਏ ਕਿਲੋ ਯਾਨੀ 250-300 ਰੁਪਏ ਪਾ ਬਣ ਜਾਂਦਾ ਹੈ? ਜੀ ਪਾ ਬਣ ਜਾਂਦਾ। 250-300 ਰੁਪਏ ਪਾ ਗੋਸ਼ਤ ਵੱਧਦਾ ਹੈ ਜਾਂ ਟੋਟਲ ਵਾਲਾਂ ਸਮੇਤ ਵਜ਼ਨ ਵੱਧਦਾ ਹੈ? ਵਾਲਾ ਸਮੇਤ ਨਹੀਂ, ਟੋਟਲ ਗੋਸ਼ਤ ਵੱਧਦਾ ਪਾ। ਠੀਕ ਹੈ। ਯਾਨੀ 100 ਰੁਪਏ ਦੀ ਇਨਵੈਸਟਮੈਂਟ ਉੱਤੇ 250-300 ਰੋਜ਼ਾਨਾ ਦਾ ਬਚਤ ਹੋ ਰਹੀ। ਜ਼ਿੰਦਾਬਾਦ। ਅੱਛਾ, ਤੁਸੀਂ ਇਹ ਦੱਸੋ ਕਿ ਉੱਥੋਂ ਜਦੋਂ ਚੌਕ ਆਜ਼ਮ ਚੋਂ ਖਰੀਦਦੇ ਹੋ ਇਸ ਟਾਈਮ ਇਹ ਬੱਕਰੇ ਦੀ ਏਜ ਕਿੰਨੀ ਹੈ? ਤਕਰੀਬਨ 35 ਕਿਲੋ 40 ਕਿਲੋ ਵਜ਼ਨ ਹੈ। 40 ਕਿਲੋ ਵਜ਼ਨ ਤੇ ਏਜ ਕਿੰਨੀ ਹੈ ਇਹਨਾਂ ਦੀ? ਉਮਰ? ਹਾਂ, ਉਮਰ ਇਹਨਾਂ ਦੀ ਹੈ ਤਕਰੀਬਨ ਕੋਈ ਸਾਲ ਦੀ ਵਿੱਚ ਹੈ, 6 ਮਹੀਨੇ ਦੇ ਵੀ ਹਨ, 8 ਮਹੀਨੇ ਦੇ ਵੀ ਹਨ। ਮਤਲਬ ਸਾਲ ਦਾ ਜਾਂ 8 ਮਹੀਨੇ ਦਾ ਬੱਕਰਾ ਜਿਹੜਾ ਉੱਥੋਂ ਇਸ ਤਰ੍ਹਾਂ ਦਾ ਭੇਡਾ ਕਿੰਨੇ ਦਾ ਮਿਲ ਜਾਂਦਾ ਚੌਕ ਆਜ਼ਮ ਚੋਂ? ਉੱਥੋਂ ਮਿਲ ਜਾਂਦਾ ਤਕਰੀਬਨ 17-18 ਹਜ਼ਾਰ ਦਾ। 17-18 ਹਜ਼ਾਰ ਦਾ? ਤੇ ਇੱਥੇ ਕਿੰਨੇ ਦਾ ਉਹ ਸੇਲ ਹੋ ਜਾਂਦਾ? ਇੱਥੇ ਤਕਰੀਬਨ ਸੇਲ 20,000 22,000 21,000 20,000
ਇੱਥੇ ਸੇਲ ਹੋ ਜਾਂਦਾ ਹੈ। ਠੀਕ ਹੈ। ਤੁਸੀਂ ਚੂੰਕਿ ਸਮਝ ਲਓ ਕਿ ਤਜਾਰਤ ਹੀ ਕਰਦੇ ਹੋ, ਇੱਕ ਜਗ੍ਹਾ ਤੋਂ ਲਿਆ ਕੇ ਦੂਸਰੀ ਜਗ੍ਹਾ ਤੇ ਕਰਦੇ ਹੋ ਪਿਆ ਕੰਮ, ਤੇ ਤੁਸੀਂ ਇਸ ਕੰਮ ਨੂੰ ਕਿਸਾ ਪਾਉਂਦੇ ਹੋ? ਮੁਨਾਫਾ ਬਖਸ਼ ਕੰਮ ਹੈ ਜਾਂ ਨੁਕਸਾਨ ਹੈ? ਨਹੀਂ, ਮੁਨਾਫਾ ਹੈ। ਮੁਨਾਫਾ ਹੈ, ਇਸ ਵਾਸਤੇ ਤੁਸੀਂ ਕਰੀ ਜਾਂਦੇ ਹੋ? ਈਦ ਤੇ ਖਾਸ ਤੌਰ ਤੇ ਕਰਦੇ ਹੋ ਸਾਰਾ ਸਾਲ ਕਰਦੇ ਰਹਿੰਦੇ? ਨਹੀਂ, 12 ਮਹੀਨੇ ਕਰੀਦਾ। 12 ਮਹੀਨੇ ਸੇਲ ਹੁੰਦੇ ਰਹਿੰਦੇ ਨੇ? ਜੀ ਹੁੰਦੇ ਰਹਿੰਦੇ। ਠੀਕ ਹੈ। ਯਾਨੀ ਕਿੰਨੇ ਕੁ ਬੱਕਰੇ ਤੁਸੀਂ ਉੱਥੋਂ ਲਿਆ ਕੇ ਇੱਥੇ ਸੇਲ ਕਰਦੇ ਹੋ? ਤਕਰੀਬਨ 15-16 ਬੱਕਰੇ ਅਸੀਂ 8 ਦਿਨਾਂ ਹੀ ਵੇਚ ਛੱਡਦੇ ਹਾਂ। 8 ਦਿਨਾਂ ਵੇਚ ਛੱਡਦੇ ਹੋ? ਲਿਆਂਦੇ ਕਰਦੇ ਹੋ ਟਾਈਮ ਤੇ? ਟਾਈਮ ਤੇ ਜੀ। ਐਡੀਆਂ ਬੱਸਾਂ ਆਉਂਦੀਆਂ? ਜਿਹੜੀ ਬੱਸਾਂ ਆਉਂਦੀਆਂ ਉਹ ਤੋਂ ਛੱਤ ਤੇ। ਉਹ ਕਿਰਾਇਆ ਕਿੰਨਾ ਕੁ ਲੈਂਦੇ ਨੇ? ਤਕਰੀਬਨ ਇੱਕ ਲੈ ਦਾ 400 ਰੁਪਏ ਕਿਰਾਇਆ ਲੈਂਦੇ ਨੇ। ਤੇ ਕਿੰਨੇ ਬੰਦੇ ਮਿਲ ਕੇ ਕੰਮ ਕਰਦੇ ਹੋ? 2 ਬੰਦੇ। 2 ਬੰਦੇ ਲਿਆਉਂਦੇ, 2 ਬੰਦੇ ਸੇਲ ਕਰਦੇ? ਜੀ। ਅੱਛਾ ਭਾਈ, ਇਹ ਦੱਸੋ ਕਿ ਹੁਣ ਈਦ ਨੂੰ ਤਕਰੀਬਨ 7 ਮਹੀਨੇ ਨੇ। ਜੀ। ਅਗਰ ਅਸੀਂ ਹੁਣ 6 ਮਹੀਨੇ ਦਾ ਲੈਨੇ ਆ ਬੱਚਾ, ਜੀ, ਤੇ ਉਹ ਈਦ ਤੇ ਕਿੰਨੇ ਦਾ ਸੇਲ ਹੋਈ ਇਹਦਾ, ਤੇ ਹੁਣ ਕਿੰਨੇ ਦਾ ਮਿਲੇਗਾ? ਹੁਣ ਉਹਦਾ ਬੱਚਾ ਮਿਲੇਗਾ ਤਕਰੀਬਨ 17-18 ਹਜ਼ਾਰ ਦਾ। ਤੇ ਈਦ ਤੇ ਕਿੰਨੇ ਦਾ ਸੇਲ ਹੋਈ ਇਹਦਾ? ਈਦ ਤੇ ਤੁਹਾਡਾ ਸੇਲ ਹੋਏਗਾ 35-40 ਹਜ਼ਾਰ ਰੁਪਏ ਦਾ। 40 ਹਜ਼ਾਰ ਦਾ ਸੇਲ ਹੋਈ ਇਹਦਾ? ਜੀ, ਹੋ ਜਾਏਗਾ। ਇਹ ਜਿਹੜੇ ਹੀ ਉਹਨੂੰ 7 ਮਹੀਨੇ ਰੱਖਣਾ ਹੈ। ਜੀ। ਪਹਿਲੇ ਤਾਂ ਤੁਸੀਂ ਜ਼ਿਕਰ ਕੀਤਾ ਨਾ, ਤੁਸੀਂ ਆਪਣੇ ਜਾਨਵਰ ਉਧਰੋਂ ਲੈ ਕੇ ਆਉਂਦੇ ਹੋ, ਇਹ ਸਰਗੋਦੇ ਤੋਂ ਤੇ ਸਿਆਲਕੋਟ ਸੇਲ ਕਰਦੇ ਹੋ, ਤੁਸੀਂ ਉਹਨਾਂ ਤੇ ਖਰਚਾ ਜ਼ਿਆਦਾ ਕਰਦੇ ਹੋ। ਅਗਰ ਇੱਕ ਬੰਦਾ ਉਹਨੂੰ ਘਰ ਰੱਖਦਾ ਹੈ ਤੇ ਉਹਦੇ ਤੇ ਕਿੰਨਾ ਖਰਚਾ ਹੋਏਗਾ? ਤੇ ਤੁਸੀਂ ਇਹ ਵੀ ਦਾ ਛੜਿਆ ਕਿ 40 ਹਜ਼ਾਰ ਦਾ ਸੇਲ ਹੋਏਗਾ। ਹੁਣ ਸਾਨੂੰ ਜ਼ਰਾ ਵੀ ਦੱਸੋ ਕਿ 7 ਮਹੀਨੇ ਚ ਉਹਦਾ ਕਿੰਨਾ ਖਰਚਾ ਹੋਈ ਇਹਦਾ? ਜਦੋਂ ਤੁਸੀਂ ਜਾਨਵਰ ਰੱਖਣਾ ਨਾ ਬਾਈ ਘਰ, ਉਹਨੂੰ ਅਵਲ ਆਪਣੇ ਵਾਸਤੇ ਚਾਹੇ ਜਿੰਨਾ ਮਰਜ਼ੀ ਖਰਚਾ ਕਰ ਲਓ। ਡੇਲੀ ਦੇ ਵਿੱਚ 50 ਰੁਪਏ ਜੀ ਲੈ ਲਾ ਰੱਜ ਜਾਂਦਾ। ਅਗਰ ਤੁਹਾਡਾ ਆਪਣਾ ਮਸਲੇ ਕੋਈ ਪਹਿਲੀ ਸ਼ੈਲੀ ਜਾਂ ਨਿਜ਼ਾਮ ਹੈ, ਜਾ ਕੇ ਚਰਾ ਸਕਦੇ ਹੋ ਤੁਸੀਂ ਨਹੀਂ, ਤਾਂ ਇੰਨਾ ਖਰਚਾ ਘੱਟ ਆਉਂਦਾ। ਜੇ ਤੁਸੀਂ ਮੇਰਾ ਹੀ ਰਾਸ਼ਨ ਪਾਣਾ, ਵੰਡਾ ਪਾਣਾ, ਤੇ ਬਾਅਦ ਉਹਦਾ ਖਰਚਾ ਵੱਧ ਜਾਣਾ। ਅੱਛਾ, ਇਹ ਨਹੀਂ ਘਰ ਰੱਖੋ ਦੇ ਫਿਰ ਖਰਚਾ ਜ਼ਿਆਦਾ ਤੋਂ ਜ਼ਿਆਦਾ 50, ਤੁਸੀਂ 50 ਤੋਂ ਵੀ ਘਟਾ ਸਕਦੇ ਹੋ। ਸਾਡਾ ਘਟ ਸਕਦਾ। ਅਗਰ ਨੀਰਾ ਚਰਾਈ ਤੇ ਰੱਖਿਆ ਜਾਏ ਫਿਰ ਕੋਈ ਨਹੀਂ ਖਰਚਾ। ਫਿਰ ਕੋਈ ਨਹੀਂ? ਨਹੀਂ, ਫਿਰ ਚਰਾਈ ਤੇ ਪਾਲ ਕੇ ਫਿਰ ਵੀ 35-40 ਦਾ ਵਿਕ ਜਾਂਦਾ? ਜੀ, ਵਿਕ ਜਾਂਦਾ। ਤੇ ਜਿਹੜਾ ਘਰ ਰੱਖ ਕੇ ਪਾਲਿਆ ਹੁੰਦਾ ਜਿਹਨੂੰ 100 ਰੁਪਏ ਰਾਸ਼ਨ ਦੇਣਾ, ਜੀ, ਤੇ ਫਿਰ ਉਹ ਮਹਿੰਗਾ ਨਹੀਂ ਵਿਕਦਾ? ਜੀ, ਉਹ ਤਕਰੀਬਨ ਤੁਹਾਡਾ ਵਿਕ ਸੀ 50,000 ਦਾ। ਯਾਨੀ ਉਹਦਾ ਮਤਲਬ ਤਾਕਤ ਜ਼ਿਆਦਾ ਹੋ ਜਾਂਦੀ, ਗੋਸ਼ਤ ਵੀ ਜ਼ਿਆਦਾ ਹੋਇਆ? ਗੋਸ਼ਤ ਵੀ ਜ਼ਿਆਦਾ ਹੋ ਸੀ, ਤਾਕਤ ਵੀ ਜ਼ਿਆਦਾ ਹੋ ਸੀ। ਠੀਕ ਹੈ। ਯਾਨੀ ਕਿ ਦੋਣਾ ਜਿਹੜਾ ਨਾ ਤੁਸੀਂ ਘਰ ਰੱਖ ਲਓ ਜਾਂ ਉਹਨਾਂ ਨੂੰ ਚਰਾਈ ਕਰਾ ਲਓ, ਤੁਹਾਨੂੰ ਫਾਇਦਾ ਹੀ ਹੈ। ਅਗਰ ਤੁਸੀਂ ਉਹਦੇ ਤੇ ਜ਼ਿਆਦਾ ਖਰਚਾ ਕਰੋ ਤੇ ਤੁਹਾਡਾ ਮਹਿੰਗਾ ਵਿਕ ਜੇਦਾ, ਅਗਰ ਖਰਚਾ ਕਮ ਕਰੋ ਤੇ ਉਹ ਫਿਰ ਥੋੜਾ ਸਸਤਾ ਵਿਕੇਗਾ। ਤੇ ਇਹ ਤੁਹਾਡੇ ਜਾਨਵਰਾਂ ਨੂੰ ਕੋਈ ਬਿਮਾਰੀ ਵਗੈਰਾ ਵੀ ਹੁੰਦੀ ਹੈ? ਨਹੀਂ, ਅੱਲਾ ਮਾਫ ਕਰੇ, ਸਾਡੇ ਜਾਨਵਰਾਂ ਨੂੰ ਬਿਮਾਰੀ ਤਾਂ ਨਹੀਂ। ਇੱਕ ਚੀਜ਼ ਪੁੱਛਣਾ ਚਾਹਾਂਗਾ, ਤੁਸੀਂ ਭੇਡਿਆਂ ਦਾ ਕੰਮ ਕਰਦੇ ਹੋ ਖਾਸ ਕਰ, ਬੱਕਰੀਆਂ ਦਾ ਕਿਉਂ ਨਹੀਂ ਕਰਦੇ? ਬੱਕਰੇ ਦਾ ਕੰਮ ਬਸ ਆਪਣਾ ਇੱਕ ਹੁੰਦਾ ਫਨ। ਸਨ ਬੱਕਰੇ ਦਾ ਰਾਜ ਅਸੀਂ ਉਹ ਕੰਮ ਤੋਂ ਥੋੜੀ ਨਹੀਂ ਕਰਦੇ ਸਨ। ਇਸੇ ਚ ਅੱਲਾ ਪਾਕ ਬੜੀ ਰੋਜ਼ੀ ਦੇ ਰਿਹਾ। ਜਾਨੀ ਤੁਹਾਨੂੰ ਬੱਕਰੀਆਂ ਦੀ ਸਮਝ ਨਹੀਂ ਇਸ ਵਾਸਤੇ? ਹਾਂਜੀ, ਬੱਕਰੇ ਇਨਸਾਨੇ ਦੀ ਸਮਝ ਕਦੀ ਕੀਤਾ ਵੀ ਨਹੀਂ ਜੇ? ਨਹੀਂ, ਉਹੀ ਕਰਨਾ ਪਵੇ ਤੇ ਲੈ ਵੀ ਲੈਣੇ, ਵੇਚ ਵੀ ਲੈਣੇ, ਲੇਕਿਨ ਅਸੀਂ ਇਹ ਬਿਹਤਰ ਸਮਝਦੇ। ਇਹਨਾਂ 'ਚ ਕੀ ਬਿਹਤਰੀ ਸਮਝਦੇ? ਉਹਨਾਂ ਨਾਲ ਕੀ ਬਿਹਤਰ ਇਹਨਾਂ 'ਚ? ਇਹਨਾਂ ਦੇ ਉਹ ਮਾੜੇ ਹਾਲ ਦਾ ਜਿਹੜਾ ਜਾਨਵਰ ਬੱਕਰਾ ਹੁਣ ਆ ਰਿਹਾ ਤਕਰੀਬਨ 25,000 30,000 ਰੁਪਏ ਦਾ ਆ ਰਿਹਾ, ਉਹਦਾ ਅੱਗੇ ਗਾਹਕ ਕੋਈ ਨਹੀਂ। ਅੱਛਾ। ਤੇ ਇਹ ਜਿਹੜੇ ਲੈ ਲੈਣ ਇਹ ਹੁਣ 20,000 21,000 22,000 ਦਾ ਹਰ ਬੰਦਾ ਗਾਹਕ ਹੈ। ਠੀਕ ਹੈ। ਯਾਨੀ ਉਹ ਬੱਕਰਾ ਮਹਿੰਗੀ ਚੀਜ਼ ਹੈ, ਖਰੀਦਣ 'ਚ ਵੀ ਮੁਸ਼ਕਲ ਹੈ ਤੇ ਵੇਚਣ 'ਚ ਵੀ ਮੁਸ਼ਕਲ। ਵੇਚਣ 'ਚ ਮੁਸ਼ਕਲ ਹੈ, ਖਰੀਦਣ 'ਚ ਮੁਸ਼ਕਲ ਹੈ। ਇਹ ਸਸਤੀ ਕਮੋਡਿਟੀ ਹੈ ਜੀ, ਇਹ ਖਰੀਦਣ 'ਚ ਵੀ ਸੌਖਾ ਤੇ ਵੇਚਣ 'ਚ ਵੀ ਸੌਖਾ। ਇੱਕ ਸਵਾਲ ਪੁੱਛਾਂ ਦਾ, ਇਹ ਦੱਸੋ ਤੁਸੀਂ ਤਾਂ ਪੂਰਾ ਸਾਲ ਹੀ ਜਿਹੜਾ ਨਾ ਆਪਣੇ ਜਾਨਵਰ ਵੇਚਦੇ ਹੋ, ਸਾਲ ਦਾ ਕਿਹੜਾ ਮਹੀਨਾ ਹੈ ਜਦੋਂ ਤੁਹਾਡੇ ਜਾਨਵਰ ਜ਼ਿਆਦਾ ਵਿਕਦੇ ਨੇ? ਈਦ ਤੇ ਜਾ ਕੇ ਉਦੋਂ ਜ਼ਿਆਦਾ ਵਿਕਦੇ ਨੇ। ਈਦ ਤੇ ਕਿੰਨੇ ਕੁ ਵੇਚ ਛੱਡਦੇ ਹੋ? ਈਦ ਤੇ ਤਕਰੀਬਨ 1 ਮਹੀਨੇ ਦੇ ਵਿੱਚ ਜਾਨਵਰ ਜਿਹੜਾ ਨਹੀਂ ਤਕਰੀਬਨ 1000 ਜਾਨਵਰ ਵੇਚਦੇ ਤੇ 1 ਮਹੀਨੇ ਦੇ ਵਿੱਚ। ਮਾਸ਼ਾਅੱਲਾ, 1 ਮਹੀਨੇ ਚ 1000 ਜਾਨਵਰ? ਜੀ, 1000 ਜਾਨਵਰ। ਠੀਕ ਹੈ। ਕਿਹੜੀ ਕੋਈ ਟੈਕਨੀਕ ਅਪਣਾਉਂਦੇ ਹੋ ਕਿ ਇੰਨੇ ਜਾਨਵਰ ਵਿਕ ਜਾਂਦੇ ਨੇ? ਬਸ ਅੱਲਾ ਦਾ ਕਰਮ ਹੋਣਾ ਚਾਹੀਦਾ। 10-12 ਕੱਢੀ ਦਿਨ ਵੇਚ ਕੇ ਸ਼ਹਿਰ ਹੀ ਭਰਾ ਟੁਰ ਜਾਈਦਾ। 10-12 ਕੱਢੀ ਦਿਨ ਵੇਚ ਕੇ ਭਰਾ ਟੁਰ ਜਾਈਦਾ। ਗੁਰਦੇ ਸੋਨਾ ਜਿਹੜੇ ਵੇਚਣ ਵਾਲਿਆਂ ਨੂੰ ਕਈ ਲੈ ਕੇ ਫੇਰਦੇ ਹੀ ਰਹਿੰਦੇ ਨੇ, ਉਹਨਾਂ ਵਿਕਦਾ ਹੀ ਨਹੀਂ, ਉਹ ਕੀ ਚੱਕਰ? ਹਰ ਕੋਈ ਆਪਣੇ ਕੰਮ ਦਾ ਚੋਰ ਹੁੰਦਾ। ਅੱਛਾ। ਅਗਰ ਉਹਨਾਂ ਇਹ ਵੀ ਅੱਲਾ ਪਾ ਇਹ ਵੀ ਨਹੀਂ ਫਨ ਹੈ ਆਪਣਾ। ਉਹ ਜਿਹੜੇ ਜਿਹਨਾਂ ਕੋਲੋਂ ਨਹੀਂ ਵਿਕਦੇ ਉਹਨਾਂ ਕੋਲੋਂ ਨਹੀਂ ਵਿਕਦੇ। ਸਾਡੇ ਕੇ 1000 ਜਾਨਵਰ ਕੋਈ ਗੱਲ ਹੀ ਨਹੀਂ, ਇਹ 1 ਮਹੀਨੇ ਦੇ ਵਿੱਚ ਵੇਚਣਾ। ਕੀ ਬਾਤ ਹੈ, ਜ਼ਿੰਦਾਬਾਦ। तो कुछ दसोगे नहीं गौर के इस तरह करो तो फिर सही वेचते हैं? ਜਦੋਂ ਕੋਈ ਵੀ ਕੰਮ ਸ਼ੁਰੂ ਕਰੋਗੇ ਇੱਕ ਦੋ ਵਾਰੀ ਮਸਲਨ ਨੁਕਸਾਨ ਹੋਏਗਾ, ਉਸ ਤੋਂ ਬਾਅਦ ਅਲਹਮਦੁਲਿल्लाह फायदा। अव्वल तो जितने का है हलाल माल है, इसे नुकसान है ही नहीं। नुकसान है नहीं। जी हाँ, जिंदाबाद। अपनी नीयत सिर्फ साफ होनी चाहिए। सही है। अगर किसी दोस्त ਨੂੰ ਇਹਨਾਂ ਦੇ ਹਵਾਲੇ ਨਾਲ ਕੋਈ ਮਾਲੂਮਾਤ ਚਾਹੀਏ ਹੋਣ ਜਾਂ ਕਿਸੇ ਨੂੰ ਭੇਡੇ ਹੀ ਜਾਂ ਬੱਕਰੇ ਹੀ ਚਾਹੀਦੇ ਹੋਣ, ਤੁਹਾਡੇ ਨਾਲ ਰਾਬਤਾ ਕਰ ਸਕਦਾ ਹੈ? ਜੀ ਕਰ ਸਕਦਾ। ਕੋਈ ਆਪਣਾ ਫੋਨ ਨੰਬਰ ਐਡਰੈਸ ਵਗੈਰਾ ਦੱਸ ਦਿਓ। ਟੈਲੀਫੋਨ ਨੰਬਰ ਹੈ, ਬੋਲਿਆ ਜੀ। 0342 ਜੀ 75 ਜੀ 65 691 691 ਜੀ। ਤੇ ਤੁਸੀਂ ਰਿਹਾਇਸ਼ੀ ਕਿਹੜੇ ਜ਼ਿਲ੍ਹੇ ਦੇ ਹੋ? ਸਰਗੋਦਾ ਤੇ। ਚੌਕ ਆਜ਼ਮ ਸਰਗੋਦਾ ਚ? ਨਹੀਂ, ਚੌਕ ਆਜ਼ਮ ਤਾਂ ਵੱਖਰਾ ਨਾ, ਉਹ ਤਾਂ ਮੰਡੀ ਤੋਂ ਵਜੇ। ਕਿਹੜੇ ਜ਼ਿਲ੍ਹੇ ਚ?
ਉਹ ਪੈ ਜਾਂਦਾ ਚੌਕਾਦਮ ਡੇਰਾ ਗਾਜ਼ੀ ਖਾਨ ਦੇ ਜਿਹੜੇ ਜ਼ਿਲ੍ਹਾ ਗਾਜ਼ੀ ਖਾਨ। ਤੁਸੀਂ ਸਰਗੋਦਾ ਦੇ ਕਿਸ ਇਲਾਕੇ ਦੇ ਰਹਿਸ਼ੀ ਹੋ? ਅਸੀਂ ਸ਼ਾਹਪੁਰ ਸਦਰ ਦੇ शाहपुर सदर दे? जी हाँ। ठीक है, जिंदाबाद सर, बहुत शुक्रिया, अस्सलाम वालेकुम।